ਦੋਸਤੋ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਇਹ ਦੇਖੋ ਦੋਸਤੋ, ਮੈਂ ਤੁਹਾਨੂੰ ਦਿਖਾਣਾ ਪਾਕਿਸਤਾਨ 'ਚ ਫਿਰ ਸੈਲਾਬ ਦਾ ਖਤਰਾ ਆਇਆ ਖੜਾ। ਇਹ ਰਾਵੀ ਦੀ ਸੂਰਤ ਹਾਲ ਦੇਖ ਲਓ, ਪਾਣੀ ਫੁੱਲ ਚੜ੍ਹਿਆ ਖੜਾ। ਅਤੇ ਅੱਲਾਹ ਪਾਕ ਅੱਗੇ ਦੁਆ ਹੈ ਕਿ ਇਹਦੇ ਆਸੇ ਪਾਸੇ ਦਰਿਆਵਾਂ ਦੇ ਜਿੱਥੇ ਵੀ ਲੋਕ ਬਸਤੀਆਂ ਜਿਹੜੀਆਂ ਵਸਦੀਆਂ ਪਈਆਂ ਨੇ, ਅੱਲਾਹ ਪਾਕ ਉਹਨਾਂ ਦੀ ਖੈਰ ਫਰਮਾਵੇ, ਉਹਨਾਂ ਦੀ ਹਿਫਾਜ਼ਤ ਫਰਮਾਵੇ ਅਤੇ ਕਿਸਾਨਾਂ ਦੀ ਫਸਲਾਂ ਦੀ ਹਿਫਾਜ਼ਤ ਫਰਮਾਵੇ। ਸਾਰੇ ਦੋਸਤ ਮਿਲ ਕੇ ਆਮੀਨ ਬੋਲੋ, ਦੁਆ ਕਰਿਆ ਕਰੋ। ਅੱਲਾਹ ਪਾਕ ਇਸ ਮੁਸੀਬਤ 'ਚ ਕਿਸੇ ਨੂੰ ਨਾ ਪਾਵੇ। ਤੁਹਾਨੂੰ ਵੀ ਪਤਾ ਹੈ, ਜਿਨ੍ਹਾਂ ਨਾਲ ਗੁਜ਼ਰੀ ਹੈ ਉਹਨਾਂ ਨੂੰ ਸਾਰਾ ਪਤਾ ਹੈ ਕਿ ਕਿੰਨਾ ਕਿੰਨਾ ਜਾਨੀ و ਮਾਲੀ ਨੁਕਸਾਨ ਹੋਇਆ ਹੈ। ਅਤੇ ਇਸ ਤੋਂ ਸਾਰੇ ਦੋਸਤਾਂ ਅੱਗੇ ਦੁਆ ਦੀ ਅਪੀਲ ਹੈ। ਇਹ ਦਰਿਆਏ ਰਾਵੀ ਨੂੰ ਦੇਖ ਲਓ ਕਿਵੇਂ ਪਾਣੀ ਫੁੱਲ ਹੋਇਆ ਖੜਾ।